ਹੈਲੋ ਵੈਲਕਮ ਬੈਕ ਮਾਈ YouTube ਚੈਨਲ। ਅੱਜ ਆਪਾਂ ਕਰਾਂਗੇ ਫੈਬਰਿਕ ਪੇਂਟਿੰਗ ਸੂਟ ਦੇ ਉੱਤੇ ਬਿਲਕੁਲ ਬਿਗਨਰਸ ਦੇ ਲਈ। ਇਹਦੇ ਲਈ ਤੁਹਾਨੂੰ ਕੀ ਹੈ, ਪਹਿਲਾਂ ਕਾਟਨ ਦਾ ਫਾਈਬਰ ਚਾਹੀਦਾ ਵਾ। ਇਹਦੇ ਤੁਹਾਨੂੰ ਦੋ ਬ੍ਰਸ਼ ਚਾਹੀਦੇ ਆ, ਇੱਕ ਫਲੈਟ ਬ੍ਰਸ਼, ਇੱਕ ਚਾਹੀਦਾ ਤੁਹਾਨੂੰ ਬਿਲਕੁਲ ਬਰੀਕ ਆਊਟਲਾਈਨਰ ਦੇ ਲਈ 000 ਬ੍ਰਸ਼। ਠੀਕ ਹੈ, ਫਲੈਟ ਬ੍ਰਸ਼ ਜਿਹੜਾ 6 ਨੰਬਰ ਦਾ ਹੁੰਦਾ ਵਾ। ਮੈਂ ਹੁਣ ਇੱਥੇ ਪਹਿਲਾਂ ਕ੍ਰੀਏਟ ਕਰ ਲਿਆ ਆਪਣਾ ਡਿਜ਼ਾਈਨ। ਉਹਨਾਂ ਹਲਕਾ ਹਲਕਾ ਆਪਦਾ ਬ੍ਰਸ਼ ਦੇ ਨਾਲ ਕੀ ਆ ਆਊਟਲਾਈਨ ਕਰ ਰਹੀ ਹਾਂ ਲੀਵਸ ਨਾਲ, ਤਾਂ ਜੋ ਕਿ ਮੈਨੂੰ ਅੱਛੀ ਤਰ੍ਹਾਂ ਕਲਰਿੰਗ ਕਰਨ ਵੇਲੇ ਕੋਈ ਦਿੱਕਤ ਨਾ ਆਵੇ। ਇੱਥੇ ਮੈਂ ਬਿਲਕੁਲ ਲਾਈਟ ਡਰਾਅ ਕਰਨਾ ਵਾ ਤੁਸੀਂ, ਤਾਂ ਜੋ ਕਿ ਲੀਵ ਦੀ ਲੁੱਕ ਉਹੀ ਜਿਹੀ ਲਵੇ ਜਿਵੇਂ ਤੁਸੀਂ ਡਰਾਅ ਕਰੀ ਸੀ। ਡਰਾਅ ਕਰਨ ਤੋਂ ਬਾਅਦ ਫਿਰ ਤੁਸੀਂ ਇਹਦੇ ਬਰੱਸ਼ ਦੇ ਨਾਲ ਪੇਂਟ ਕਰੋਗੇ। ਇਹ ਮੇਰਾ ਬਰੱਸ਼ ਦੇ ਨਾਲ ਪੇਂਟ ਕਰ ਲਈ ਲੀਵਸ, ਦੇਖੋ ਕਿੰਨੀ ਸੋਹਣੀ ਲੱਗ ਰਹੀ ਨੇ ਪੇਂਟਸ। ਉਸ ਤੋਂ ਬਾਅਦ ਮੈਂ ਆਪਣਾ ਪੈਟਲਸ ਦੇ ਨਾਲ ਆਪਣਾ ਬਣਾਇਆ ਫਲਾਵਰਸ। ਉਸ ਤੋਂ ਬਾਅਦ ਇਹ ਮੇਰਾ ਵਰਟੀਕਲ ਲੁੱਕ ਹੈ ਸੂਟ ਦਾ। ਦੇਖੋ ਇਹਦੇ ਵਿੱਚ ਮੈंने ਥੋੜ੍ਹਾ ਰੀਕ੍ਰੀਏਟ ਕੀਤਾ ਵਾ ਲਾਈਟ ਪਿੰਕ ਨੂੰ ਡਾਰਕ ਪਿੰਕ ਮੈਜੈਂਟਾ ਦੇ ਵਿੱਚ ਬਰਡਸ ਨੂੰ। ਉਸ ਤੋਂ ਬਾਅਦ ਮੇਰੇ 'ਤੇ ਇੱਕ ਬਰਡ ਰਹਿ ਗਿਆ ਵਾ, ਉਹਨੂੰ ਕ੍ਰੀਏਟ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਫਾਈਨਲ ਲੁੱਕ। ਇਹ ਮੇਰੀ ਫਾਈਨਲ ਲੁੱਕ ਹੈ। ਜੇ ਸੋਹਣਾ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਔਰ ਕਮੈਂਟ ਜ਼ਰੂਰ ਕਰਿਓ। ਥੈਂਕ ਯੂ ਸੋ ਮਚ।